ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਫਲ ਗੁਣ ਆਨੰਦ ਉਪਾਰਜਣਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਫਲ ਗੁਣ ਆਨੰਦ ਉਪਾਰਜਣਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀਂ ਜਾਏ। ਇਚ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਈਆਂ ਮੰਗਲ ਗਾਵਹੀ ਗੀਤ ਗੋਬਿੰਦ ਹਲਾਏ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓਣ ਨੇ ਚਲ ਦਿੱਤੀਨ ਜਾਏ। ਸੰਸਾਰ ਸਾਗਰ ਤੇ ਰੱਖਿਆਣ ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸੰਗਰਾਂਦ ਦਾ ਦਿਹਾੜਾ ਹੈ, ਨਵਾਂ ਮਹੀਨਾ ਆਰੰਭ ਹੋਇਆ। ਗੁਰੂ ਅਰਜਨ ਦੇਵ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਮਾਘ ਦੇ ਮਹੀਨੇ ਤੋਂ ਬਾਅਦ ਫੱਗਣ ਦਾ ਮਹੀਨਾ ਆਰੰਭਤਾ ਹੋਈ ਹੈ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ 12 ਮਾਹ ਦੀ ਬਾਣੀ ਦੇ ਵਿੱਚ ਬੜੀ ਵੱਡੀ ਕਿਰਪਾ ਸਾਡੇ ਸਾਰਿਆਂ ਦੇ ਉੱਤੇ ਕੀਤੀ ਹੈ। ਗੁਰੂ ਅਰਜਨ ਦੇਵ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਫਲ ਗੁਣ ਆਨੰਦ ਉਪਾਰਜਣਾ ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਦੇ ਵਿੱਚ ਉਹਨਾਂ ਦੇ ਅੰਦਰ ਆਨੰਦ ਪੈਦਾ ਹੋ ਗਿਆ। ਕਿੰਨਾਂ ਦੇ ਅੰਦਰ? ਜਿਨ੍ਹਾਂ ਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਵਸ ਗਿਆ। ਹਰ ਸੱਜਣ ਪ੍ਰਗਟੇ ਆਏ। ਜਿਨ੍ਹਾਂ ਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਪੈਦਾ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਨਾ ਆਨੰਦ ਉਸੇ ਨੂੰ ਹੀ ਕਿਹਾ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਆਨੰਦ ਹੈ। ਬਾਕੀ ਤੇ ਛੋਟੇ ਮੋਟੇ ਸੁੱਖ ਨੇ ਜਿਹੜੇ ਸਾਨੂੰ, ਕੋਈ ਚੰਗਾ ਪਦਾਰਥ ਖਾ ਲਈਏ, ਕੋਈ ਚੀਜ਼ ਖਰੀਦ ਲਿਆਈਏ, ਕੋਈ ਘਰ ਬਣਾ ਲਈਏ, ਕੋਈ 2-4 ਪੈਸੇ ਕਮਾ ਲਈਏ ਤੇ ਅਸੀਂ ਕਹਿੰਦੇ ਹਾਂ ਜੀ ਬੜਾ ਆਨੰਦ ਆ ਗਿਆ। ਪਰ ਗੁਰੂ ਸਾਹਿਬ ਕਹਿੰਦੇ ਨੇ ਆਨੰਦ ਨਹੀਂ ਹੈ, ਤੇ ਛੋਟੇ ਮੋਟੇ ਸੁੱਖ ਨੇ ਜਿਹੜੇ ਥੋੜ੍ਹੇ ਟਾਈਮ ਲਈ ਮਿਲੇ ਨੇ ਔਰ ਬਹੁਤ ਛੇਤੀ ਫਿੱਕੇ ਵੀ ਪੈ ਜਾਂਦੇ ਨੇ। ਜਿਹੜਾ ਆਨੰਦ ਹੈ ਉਹ ਸਦਾ ਹੀ ਬਣਿਆ ਰਹਿੰਦਾ। ਫਲ ਗੁਣ ਆਨੰਦ ਉਪਾਰਜਣਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੰਤ ਸਹਾਈ ਗੁਰਮੁਖ ਪਿਆਰਿਆਂ ਦੀ ਸੰਗਤ ਕਰਕੇ ਜਿਹੜੇ ਆਪ ਮਿਲੇ ਹੋਏ ਸੀ ਨਾ, ਉਹਨਾਂ ਨੇ ਮਿਲਾਇਆ। ਕਿਉਂਕਿ ਸੰਗਤ ਦਾ ਬੜਾ ਵੱਡਾ ਪ੍ਰਭਾਵ ਪੈਂਦਾ ਹੈ। ਜਿਵੇਂ ਦੀ ਸਾਡੀ ਸੰਗਤ ਹੋਏਗੀ ਨਾ, ਉਵੇਂ ਦਾ ਸਾਡਾ ਜੀਵਨ ਬੰਨਾ ਸ਼ੁਰੂ ਹੋ ਜਾਏਗਾ। ਜਿਵੇਂ ਦੇ ਸਾਡੇ ਸੰਗੀ ਹੋਣਗੇ, ਉਹਨਾਂ ਦਾ ਪ੍ਰਭਾਵ ਸਾਡੇ ਜੀਵਨ ਦੇ ਉੱਤੇ ਜ਼ਰੂਰ ਪਏਗਾ। ਗੁਰੂ ਸਾਹਿਬ ਫਰਮਾਉਂਦੇ ਨੇ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਜਿਹੜੇ ਆਪ ਮਿਲੇ ਹੋਏ ਸੀ ਨਾ, ਮਿਲਾ ਵੀ ਉਹੀ ਸਕਦੇ ਨੇ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀਂ ਜਾਏ।
ਫਿਰ ਅੰਦਰ ਇੰਨਾ ਆਨੰਦ ਬਣਿਆ ਹੈ, ਇੰਨਾ ਆਨੰਦ ਬਣਿਆ, ਮਹਾਰਾਜ ਕਹਿੰਦੇ ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਕਿਉਂਕਿ ਹੁਣ ਉਹ ਸੁੱਖ ਮਿਲ ਪਿਆ, ਉਹ ਆਨੰਦ ਮਿਲ ਪਿਆ ਜਿਹੜਾ ਕਦੇ ਜਾਂਦਾ ਨਹੀਂ, ਜਿਹੜਾ ਹਮੇਸ਼ਾ ਅੰਦਰ ਹੀ ਬਣਿਆ ਰਹਿੰਦਾ ਹੈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਚ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਵੈਸੇ ਦੁਨੀਆਦਾਰੀ 'ਚ ਅਸੀਂ ਜੇ ਵੇਖੀਏ ਨਾ ਤਾਂ ਬੰਦੇ ਦੇ ਅੰਦਰ ਇੰਨੀਆਂ ਇੱਛਾਵਾਂ ਨੇ, ਜੀਵਨ ਛੋਟਾ ਪੈ ਜਾਂਦਾ ਹੈ। ਇੱਛਾਵਾਂ ਨਹੀਂ ਮੁੱਕਦੀਆਂ। ਇੱਕ ਇੱਛਾ ਪੂਰੀ ਹੁੰਦੀ ਹੈ, ਹੋਰ ਇੱਛਾਵਾਂ ਜਨਮ ਲੈ ਲੈਂਦੀਆਂ ਨੇ, ਕਿਉਂਕਿ ਕੋਈ ਲਿਮਟ ਨਹੀਂ ਨਾ, ਕੋਈ ਲਿਮਟ ਨਹੀਂ ਸੋਚਣ ਦੀ। ਬੰਦਾ ਹੋਰ ਅੱਗੇ ਤੋਂ ਅੱਗੇ ਸੋਚਦਾ ਜਾਂਦਾ ਹੈ। ਜਿੰਨੀਆਂ ਇੱਛਾਵਾਂ ਜ਼ਿਆਦਾ ਪੈਦਾ ਕਰਦਾ ਜਾਂਦਾ ਹੈ, ਓਨਾ ਹੋਰ ਦੁਖੀ ਹੁੰਦਾ ਜਾਂਦਾ ਹੈ। ਜਿੰਨੀਆਂ ਇੱਛਾਵਾਂ ਘੱਟ ਰੱਖੋਗੇ ਨਾ, ਜਿੰਨੀਆਂ ਇੱਛਾਵਾਂ ਲਿਮਟ ਵਿੱਚ ਰੱਖੋਗੇ, ਸੁਖੀ ਰਹੋਗੇ। ਜਿੰਨੀਆਂ ਇੱਛਾਵਾਂ ਹੋਰ ਪੈਦਾ ਕਰਦੇ ਜਾਓਗੇ, ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਮਨ ਹੋਰ ਬੇਚੈਨ ਹੁੰਦਾ ਜਾਏਗਾ, ਮਨ ਹੋਰ ਦੁਖੀ ਹੁੰਦਾ ਜਾਏਗਾ। ਕਿਉਂਕਿ ਇੱਛਾਵਾਂ ਦੀ ਕੋਈ ਲਿਮਟ ਨਹੀਂ, ਕਿੰਨਾ ਵੀ ਅਸੀਂ ਸੋਚ ਸਕਦੇ ਹਾਂ। ਰਸ਼ੀਆ ਦੇ ਬੜੇ ਪ੍ਰਸਿੱਧ ਰਾਈਟਰ ਹੋਏ ਨੇ ਲੀਓ ਟੋਲਸਟਾਏ, ਉਹਨਾਂ ਦੀ ਨਾ ਬੜੀ ਪਿਆਰੀ ਲਿਖੀ ਕਹਾਣੀ ਦੁਨੀਆ 'ਚ ਪ੍ਰਸਿੱਧ ਹੈ, ਤੇ ਉਹਦਾ ਟਾਈਟਲ ਵੀ ਇਹ ਹੀ ਹੈ ਬਈ ਆਖਰ ਬੰਦੇ ਨੂੰ ਕਿੰਨੀ ਜ਼ਮੀਨ ਚਾਹੀਦੀ ਹੈ, ਆਖਿਰ ਬੰਦੇ ਨੂੰ ਕਿੰਨੀ ਜ਼ਮੀਨ ਦੀ ਲੋੜ ਹੈ। ਉਹਦੇ 'ਚ ਉਹਨਾਂ ਨੇ ਇੱਕ ਜ਼ਿਮੀਂਦਾਰ ਦਾ ਜ਼ਿਕਰ ਕੀਤਾ, ਜਿਹਦੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਸੀ, ਉਹ ਖੇਤਾਂ 'ਚ ਰਹਿੰਦਾ ਸੀ। ਮੰਨ ਲਓ 1-2 ਕਿੱਲਾ ਜ਼ਮੀਨ ਸੀ, ਉੱਥੇ ਖੇਤੀ ਕਰਨੀ, ਰਹਿਣਾ ਆਨੰਦ 'ਚ। ਕੀ ਹੋਇਆ ਜੀ, ਇੱਕ ਵਾਰ ਉਹਨਾਂ ਦਾ ਨਾ ਮਿੱਤਰ ਮਿਲਣ ਵਾਸਤੇ ਆਇਆ। ਕਹਿੰਦਾ ਤੁਹਾਡੀ ਜ਼ਮੀਨ ਬੜੀ ਚੰਗੀ ਹੈ, ਕੀਮਤੀ ਹੈ, ਵੇਚ ਦਿਓ ਤੇ ਫਲਾਣੇ ਜਗ੍ਹਾ 'ਤੇ ਮੈਨੂੰ ਪਤਾ ਹੈ ਉਸ ਇਲਾਕੇ ਦਾ, ਜ਼ਮੀਨ ਉੱਥੇ ਵੀ ਬੜੀ ਚੰਗੀ ਹੈ, ਰੇਟ ਬੜਾ ਘੱਟ ਹੈ, ਤੁਹਾਡੀ ਦੁੱਗਣੀ ਤਿਗਣੀ ਬਣ ਜਾਣੀ ਹੈ। ਲਾਲਚ ਆ ਗਿਆ, ਵੇਚਤੀ ਜ਼ਮੀਨ, ਉਸ ਜਗ੍ਹਾ 'ਤੇ ਜਾ ਕੇ ਲੈ ਲਈ ਜੀ, ਦੁੱਗਣੀ ਕਰ ਲਈ। ਫਿਰ ਕਿਸੇ ਨੇ ਕਿਹਾ ਜੀ ਇੱਕ ਹੋਰ ਇਲਾਕਾ ਹੈ, ਉੱਥੇ ਲੈ ਲਓ, ਹੋਰ ਡਬਲ ਹੋ ਜਾਏਗੀ। ਇਹਨੇ ਉੱਥੋਂ ਵੀ ਵੇਚੀ, ਹੋਰ ਅੱਗੇ ਕਰਦਿਆਂ ਇੱਕ ਤੋਂ ਦੂਜਾ ਟਿਕਾਣਾ, ਦੂਜੇ ਤੋਂ ਤੀਜਾ, ਤੀਜੇ 'ਚ ਚੌਥਾ, ਇਹਨੇ ਕਈ 100 ਏਕੜ ਜ਼ਮੀਨ ਬਣਾ ਲਈ। ਪਰ ਹੁਣ ਲਾਲਚ ਵੀ ਓਨਾ ਹੀ ਵੱਧ ਗਿਆ। ਅਸੀਂ ਨਾ ਹਮੇਸ਼ਾ ਜਦੋਂ ਵੀ ਗੁਰੂ ਕੋਲੋਂ ਮੰਗਦੇ ਹਾਂ ਨਾ, ਧਨ ਮੰਗਦੇ ਹਾਂ, ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਧਨ ਆਉਂਦਾ ਨਾ, ਧਨ ਇਕੱਲਾ ਨਹੀਂ ਆਉਂਦਾ, ਉਹ ਬੜੀਆਂ ਸਾਰੀਆਂ ਮੁਸੀਬਤਾਂ ਵੀ ਨਾਲ ਲੈ ਕੇ ਆਉਂਦਾ, ਉਹ ਬੜਾ ਕੁਝ ਨਾਲ ਲੈ ਕੇ ਆਉਂਦਾ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਪਰਮੰਤਾ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬਚਨ ਹੈ ਵੀ ਜਿਹਦੇ ਕੋਲ ਬਹੁਤਾ ਹੈ ਨਾ, ਬਹੁਤਾ, ਉਹ ਵੀ ਚਿੰਤਾ 'ਚ ਹੀ ਡੁੱਬਿਆ ਹੋਇਆ। ਉਹਨਾਂ ਦੇ ਆਪਣੇ ਤਰ੍ਹਾਂ ਦੇ ਦੁੱਖ ਨੇ। ਜਿਹਦੇ ਕੋਲ ਥੋੜਾ, ਉਹ ਵੀ ਚਿੰਤਾ 'ਚ ਡੁੱਬਿਆ ਹੋਇਆ। ਫਿਰ ਮਹਾਰਾਜ ਕਹਿੰਦੇ ਦੋ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀ ਹੈ। ਮਹਾਰਾਜ ਨੇ ਵਿਚਲੇ ਰਾਹ ਦਾ ਜ਼ਿਕਰ ਕੀਤਾ, ਕਹਿੰਦੇ ਨਾ ਹੀ ਬਹੁਤਾ ਹੋਏ ਤੇ ਨਾ ਹੀ ਕਿਸੇ ਕੋਲੋਂ ਮੰਗਣਾ ਪਏ। ਮਤਲਬ ਪ੍ਰਮਾਤਮਾ ਜ਼ਰੂਰਤਾਂ ਪੂਰੀਆਂ ਕਰਦਾ ਰਵੇ, ਕਿਸੇ ਕੋਲੋਂ ਮੰਗਣਾ ਵੀ ਨਾ ਪਵੇ। ਕਿਉਂਕਿ ਜੇ ਕਿਸੇ ਕੋਲੋਂ ਥੋੜਾ ਬਹੁਤਾ ਵੀ ਅਸੀਂ ਹੱਥ ਫੈਲਾਵਾਂਗੇ ਨਾ, ਉਹ ਤੇ ਪ੍ਰਮਾਤਮਾ ਹੀ ਆ ਜਿਹੜੀਆਂ ਇੰਨੀਆਂ ਦਾਤਾਂ ਦਈ ਜਾਂਦਾ, ਤੇ ਕਦੇ ਉਹ ਮਾਣ ਨਹੀਂ ਕਰਦਾ, ਜ਼ਿਕਰ ਨਹੀਂ ਕਰਦਾ। ਬੰਦਾ ਤੇ ਥੋੜਾ ਬਹੁਤਾ ਵੀ ਕਿਸੇ ਨੂੰ ਦੇ ਲਵੇ ਤੇ ਉਹ ਕਹਿੰਦਾ ਵੀ ਸਾਰੀ ਜ਼ਿੰਦਗੀ ਇਹ ਬੰਦਾ ਮੇਰੇ ਥੱਲੇ ਲੱਗ ਕੇ ਰਵੇ, ਮਤਲਬ ਮੇਰਾ ਅਹਿਸਾਨ ਜਿਹੜਾ ਉਹ ਸਾਰੀ ਜ਼ਿੰਦਗੀ ਮੰਨਦਾ ਰਵੇ। ਔਰ ਬੰਦੇ ਤੋਂ ਕਦੇ ਆਸ ਰੱਖਣੀ ਵੀ ਨਹੀਂ ਚਾਹੀਦੀ। ਬੰਦਾ ਦੇ ਵੀ ਕੀ ਸਕਦਾ ਕਿਸੇ ਨੂੰ? ਕੋਈ ਬੰਦਾ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਔਰ ਨਾ ਕਿਸੇ ਬੰਦੇ ਤੋਂ ਆਸ ਰੱਖਣੀ ਚਾਹੀਦੀ ਹੈ। ਬਾਬਾ ਫਰੀਦ ਸਾਹਿਬ ਦਾ ਬਚਨ ਹੈ ਨਾ, ਫਰੀਦਾ ਬਾਰ ਪਰਾਇਐ ਬੈਸਣਾ, ਸਾਈਂ ਮੁਝੈ ਨਾ ਦੇ। ਕਹਿੰਦੇ ਐ ਵਾਹਿਗੁਰੂ, ਮੈਨੂੰ ਕਿਸੇ ਦੇ ਦਰ ਦਾ ਮੁਹਤਾਜ ਨਾ ਬਣਾਈ, ਮੈਨੂੰ ਕਿਸੇ ਦੇ ਦਰ ਤੇ ਜਾ ਕੇ ਨਾ ਝੋਲੀ ਨਾ ਅੱਡਣੀ ਪਵੇ। ਕਿਉਂ? ਫਰੀਦਾ ਬਾਰ ਪਰਾਇਐ ਬੈਸਣਾ, ਸਾਈਂ ਮੁਝੈ ਨਾ ਦੇ। ਜੇ ਤੂੰ ਐਵੇਂ ਰਖਸੀ ਤਾਂ ਜਿਉ ਸ਼ਰੀਰੋਂ ਲੈ। ਬਈ ਕਿਸੇ ਦੇ ਦਰ ਤੇ ਮੰਗਣ ਜਾਣ ਤੋਂ ਪਹਿਲਾਂ
ਬਾਬਾ ਫਰੀਦ ਸਾਹਿਬ ਕਹਿੰਦੇ ਮੇਰੇ ਸਰੀਰ ਚੋਂ ਜਿੰਦ ਕੱਢ ਲਈ ਪਰ ਕਿਸੇ ਬੰਦੇ ਕੋਲੋਂ ਨਾ ਮੰਗਣਾ ਪਵੇ। ਔਰ ਇਹ ਗੱਲ ਸੱਚ ਹੈ ਵੀ ਵਾਹਿਗੁਰੂ ਕਦੇ ਕਿਸੇ ਬੰਦੇ ਨੂੰ ਬੰਦੇ ਦਾ ਮੁਹਤਾਜ ਨਾ ਬਣਾਏ, ਕਿਉਂਕਿ ਵਾਹਿਗੁਰੂ ਦੇ ਦਰ ਤੇ ਅਸੀਂ ਜਿੰਨਾ ਮਰਜ਼ੀ ਮੰਗਦੇ ਰਹੀਏ, ਝੋਲੀਆਂ ਅੱਡਦੇ ਰਹੀਏ, ਜੋ ਕੁਝ ਮਰਜ਼ੀ ਮੰਗ ਲਈਏ, ਗੁਰੂ ਕੋਲੋਂ ਜੋ ਕੁਝ ਮਰਜ਼ੀ ਮੰਗ ਲਈਏ, ਗੁਰੂ ਦੇ ਕੇ ਗਨਾਉਂਦਾ ਨਹੀਂ, ਆਸਾਨ ਨਹੀਂ ਕਰਦਾ, ਕਿਸੇ ਦੇ ਅੱਗੇ ਜ਼ਿਕਰ ਨਹੀਂ ਕਰਦਾ। ਨਾਲੇ ਇਹ ਨਹੀਂ ਕਹਿੰਦਾ ਵੀ ਮੈਂ ਤੈਨੂੰ ਇੰਨਾ ਕੁਝ ਦੇਤਾ ਤੇ ਤੂੰ ਮੇਰੇ ਗੁਣ ਹੀ ਗਾਇਆ ਕਰ ਦਿਨ ਰਾਤ। ਬਾਬਾ ਫਰੀਦ ਸਾਹਿਬ ਕਹਿੰਦੇ ਕਿਸੇ ਕੋਲੋਂ ਮੰਗਣਾ ਨਾ ਪਏ। ਇਸ ਕਰਕੇ ਗੁਰੂ ਸਾਹਿਬ ਨੇ ਨਾ ਇੱਕ ਵਿਚਲਾ ਰਸਤਾ, ਕਹਿੰਦੇ ਨਾ ਹੀ ਬਹੁਤ ਜ਼ਿਆਦਾ ਤੇ ਨਾ ਹੀ ਬਹੁਤ ਥੋੜਾ, ਮਤਲਬ ਇੰਨਾ ਵੀ ਨਾ ਹੋਵੇ ਕਿ ਬੰਦਾ ਗਵਾਚ ਹੀ ਜਾਏ ਧਨ 'ਚ, ਔਰ ਇੰਨਾ ਥੋੜਾ ਵੀ ਨਾ ਹੋਵੇ ਕਿ ਦਰ ਦਰ ਤੇ ਜਾ ਕੇ ਮੰਗਣਾ ਪਵੇ। ਵੀ ਆਪਣੀਆਂ ਜ਼ਰੂਰਤਾਂ ਜਿਹੜੀਆਂ ਬੇਸਿਕ ਲੋੜਾਂ ਨੇ ਨਾ, ਉਹ ਵਾਹਿਗੁਰੂ ਪੂਰੀਆਂ ਕਰਦਾ ਰਵੇ। ਹੁਣ ਜਿਹੜੀ ਆਪਾਂ ਸਟੋਰੀ ਦਾ ਜ਼ਿਕਰ ਕਰ ਰਹੇ ਸੀ ਲੀਓ ਟੋਲਸਟਾਏ ਦੀ ਦਾ, ਉਹਨਾਂ ਨੇ ਨਾ ਇੱਕ ਕਿਸੇ ਮਿੱਤਰ ਨੇ ਆ ਕੇ ਆਖਿਆ, ਜਦੋਂ ਇਹਨਾਂ ਕੋਲ ਬੜੀ ਸਾਰੀ ਜ਼ਮੀਨ ਬਣ ਗਈ, ਵੀ ਮੈਨੂੰ ਇੱਕ ਇਸ ਤਰ੍ਹਾਂ ਦੇ ਇਲਾਕੇ ਦਾ ਵੀ ਪਤਾ ਹੈ ਜਿੱਥੇ ਜ਼ਮੀਨ ਨਾ ਕਿੱਲਿਆਂ ਦੇ ਹਿਸਾਬ ਨਾਲ ਨਹੀਂ ਮਿਲਦੀ। ਉੱਥੇ ਨਾ ਇੰਜ ਕੀਤਾ ਜਾਂਦਾ, ਪੈਸਾ ਇੱਕ ਥਾਂ ਤੇ ਰੱਖ ਦਿੱਤਾ ਜਾਂਦਾ ਹੈ, ਜਿੰਨੇ ਇਲਾਕੇ 'ਚ ਬੰਦਾ ਭੱਜ ਲਏ ਸ਼ਾਮ ਤੱਕ ਉਹ ਸਾਰੇ ਇਲਾਕੇ ਦਾ ਹੀ ਮਾਲਕ ਬਣ ਜਾਂਦਾ। ਹੁਣ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ ਵੀ ਸ਼ਾਮ ਤੱਕ ਤੇ ਬੰਦਾ ਕਿੰਨੇ ਹੀ ਕਿਲੋਮੀਟਰ ਦੇ ਏਰੀਏ 'ਚ ਘੁੰਮ ਸਕਦਾ। ਹੁਣ ਇਸ ਤਰ੍ਹਾਂ ਦਾ ਕਿਸੇ ਨੂੰ ਮੌਕਾ ਮਿਲ ਜਾਏ, ਕੋਈ ਛੱਡਣਾ ਥੋੜਾ ਚਾਹੇਗਾ। ਔਰ ਉਸ ਜ਼ਿਮੀਂਦਾਰ ਦੇ ਅੰਦਰ ਹੋਰ ਲਾਲਚ ਆ ਗਿਆ, ਉਹਨੇ ਉਹ ਸਾਰੀ ਜ਼ਮੀਨ ਵੇਚੀ, ਨਾਲ ਨੌਕਰ ਚਾਕਰ ਲਏ। ਪੁਰਾਣੇ ਸਮਿਆਂ ਦੀ ਗੱਲ ਹੈ। ਰੱਥ ਤੇ ਚੜੇ ਉਸ ਇਲਾਕੇ 'ਚ ਪਹੁੰਚ ਗਏ। ਪਿੰਡ 'ਚ ਜਾ ਕੇ ਪਤਾ ਕੀਤਾ ਤੁਹਾਡੇ ਇਲਾਕੇ 'ਚ ਜ਼ਮੀਨ ਲੈਣੀ ਆ, ਕਿਵੇਂ ਮਿਲੇਗੀ। ਪਿੰਡ ਵਾਲਿਆਂ ਨੇ ਜਿਹੜੇ ਮੁਖੀ ਸਨ ਉਹਨਾਂ ਦੱਸਿਆ ਵੀ ਸਵੇਰੇ ਜਦੋਂ ਸੂਰਜ ਉੱਗੇਗਾ ਨਾ, ਇੱਕ ਜਗ੍ਹਾ ਤੇ ਪੈਸਾ ਰੱਖ ਕੇ ਜਿੰਨਾ ਵੀ ਅਸੀਂ ਮੁਕਰਰ ਕਰਾਂਗੇ, ਤੁਹਾਨੂੰ ਸ਼ਾਮ ਤੱਕ ਦੌੜਨਾ ਪੈਣਾ। ਪਿੱਛੇ ਪਿੱਛੇ ਨਿਸ਼ਾਨੀਆਂ ਲੱਗਦੀਆਂ ਜਾਣਗੀਆਂ ਔਰ ਗੋਲ ਦਾਇਰੇ 'ਚ। ਸ਼ਾਮ ਨੂੰ ਤੁਸੀਂ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਵਾਪਸ ਮੁੜ ਕੇ ਆਉਣਾ, ਇਹ ਸ਼ਰਤ ਹੈ ਸਾਡੀ। ਜੇ ਵਾਪਸ ਨਾ ਆਏ, ਨਾ ਪੈਸਾ ਮਿਲੇਗਾ ਨਾ ਜ਼ਮੀਨ ਮਿਲੇਗੀ। ਔਰ ਜਿੰਨੇ ਇਲਾਕੇ 'ਚ ਭੱਜ ਲਓਗੇ ਤੁਹਾਨੂੰ ਸਾਰੇ ਦਾ ਮਾਲਕ ਬਣਾ ਦਿੱਤਾ ਜਾਏਗਾ। ਇਹ ਕਹਿਣ ਲੱਗਾ ਜੀ ਮਨਜ਼ੂਰ ਹੈ। ਰਾਤ ਪੈ ਗਈ, ਇਹ ਵਿਚਾਰਾ ਸਾਰੀ ਰਾਤ ਸੁੱਤਾ ਵੀ ਨਹੀਂ, ਇੰਨਾ ਹੀ ਖਿਆਲਾਂ 'ਚ ਗਵਾਚਿਆ ਰਿਹਾ ਬਈ ਉਹ ਜ਼ਮੀਨ ਕਿਵੇਂ ਦੀ ਹੋਏਗੀ, ਚੰਗੀ ਹੋਏਗੀ ਜਾਂ ਮਾੜੀ ਹੋਏਗੀ, ਕੀ ਮੈਂ ਭੱਜ ਵੀ ਪਾਵਾਂਗਾ, ਕੀ ਮੈਂ ਕਿੰਨੀ ਕੁ ਜ਼ਮੀਨ ਦਾ ਮਾਲਕ ਬਣ ਜਾਵਾਂਗਾ। ਇਹ ਸਵੇਰੇ ਹੀ ਉੱਠ ਪਿਆ ਟਾਈਮ ਨਾਲ, ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੜਕਾ ਰਿਹਾ, ਕਹਿੰਦਾ ਉੱਠੋ ਸੂਰਜ ਚੜ੍ਹਨ ਵਾਲਾ ਹੈ ਤੇ ਛੇਤੀ ਛੇਤੀ ਆਪਾਂ ਆਪਣੀ ਕਾਰਵਾਈ ਸ਼ੁਰੂ ਕਰੀਏ। ਚਲੋ ਜੀ, ਸਾਰੇ ਪਿੰਡ ਵਾਲੇ ਮੁਖੀ ਬਾਹਰ ਆ ਗਏ। ਉਹ ਪਿੰਡ ਵਾਲਿਆਂ ਕਿਹਾ, ਕਹਿੰਦੇ ਪ੍ਰਸ਼ਾਦਾ ਤੇ ਛਕ ਲਓ, ਸਾਰਾ ਦਿਨ ਭੱਜਣਾ ਪੈਣਾ, ਤੁਹਾਨੂੰ ਥੱਕ ਜਾਓਗੇ ਭੁੱਖੇ। ਕਹਿਣ ਲੱਗਾ ਨਹੀਂ, ਪ੍ਰਸ਼ਾਦਾ ਤੇ ਹੁਣ ਸ਼ਾਮ ਨੂੰ ਹੀ ਛਕਾਂਗੇ, ਬਹੁਤ ਸਾਰੀ ਜ਼ਮੀਨ ਦੇ ਮਾਲਕ ਬਣ ਕੇ। ਚਲੋ ਜੀ, ਉਹਨਾਂ ਪੈਸਾ ਰੱਖਤਾ ਇੱਕ ਥਾਂ ਤੇ, ਇਹਨੇ ਦੌੜਨਾ ਸ਼ੁਰੂ ਕੀਤਾ, ਭੱਜਦਾ ਰਿਹਾ। ਦੁਪਹਿਰ ਹੋ ਗਈ, ਪਿੱਛੇ ਪਿੱਛੇ ਨਿਸ਼ਾਨੀਆਂ ਲੱਗਦੀਆਂ ਰਹੀਆਂ। ਹੋਰ ਲਾਲਚ ਵੱਧਦਾ ਗਿਆ, ਅੱਗੇ ਵੱਧਦਾ। ਆ ਵੀ ਜ਼ਮੀਨ ਚੰਗੀ ਹੈ, ਫਸਲ ਚੰਗੀ ਹੈ, ਇਹ ਵੀ ਆਪਣੇ 'ਚ ਹੀ ਮਿਲਾ ਲਈਏ। ਆ ਵੀ ਜ਼ਮੀਨ ਚੰਗੀ ਹੈ, ਕਣਕ ਬੜੀ ਵਧੀਆ ਖਲੋਤੀ ਹੈ, ਇਹ ਵੀ ਆਪਣੇ 'ਚ ਮਿਲਾ ਲਈਏ। ਆ ਵੀ ਟੱਕ ਚੰਗਾ, ਇਹਨੂੰ ਵੀ ਆਪਣੇ 'ਚ ਹੀ ਲੈ ਲਈਏ। ਬਹੁਤ ਦੂਰ ਨਿਕਲ ਗਿਆ। ਸ਼ਾਮ ਪੈਣ ਲੱਗੀ, ਵਾਪਸ ਮੁੜਿਆ। ਥੋੜਾ ਡਰ ਵੀ ਹੈ ਅੰਦਰ ਵੀ ਜੇ ਸ਼ਾਮ ਤੱਕ ਪਹੁੰਚ ਨਾ ਸਕੇ, ਨਾ ਪੈਸਾ ਮਿਲਣਾ ਤੇ ਨਾ ਜ਼ਮੀਨ ਵਾਪਸ ਜਿਹੜੀ ਆ ਜਿੱਥੇ ਭੱਜ ਰਿਹਾ ਇਹ ਮਿਲਣੀ ਹੈ। ਸੂਰਜ ਡੁੱਬਣ ਵਾਲਾ ਹੈ, ਵੀ ਨੇੜੇ ਪਹੁੰਚ ਗਿਆ। ਸਾਰੇ ਪਿੰਡ ਦੇ ਲੋਕ ਖੜੇ ਨੇ ਤੇ ਨੌਕਰ ਆਵਾਜ਼ਾਂ ਮਾਰਦੇ ਨੇ, ਕਹਿੰਦੇ ਛੇਤੀ ਆ ਜਾਓ ਮਾਲਕ ਜੀ, ਸੂਰਜ ਡੁੱਬਣ ਵਾਲਾ ਜੇ ਨਾ ਪਹੁੰਚੇ, ਨਾ ਜ਼ਮੀਨ ਮਿਲੇਗੀ, ਨਾ ਇਹ ਧਨ ਮਿਲੇਗਾ। ਇਹ ਬੜਾ ਭੱਜਿਆ, ਇਹਨੇ ਪੂਰਾ ਜ਼ੋਰ ਲਾਤਾ, ਆਪਣਾ ਜਿੰਨੀ ਤਾਕਤ ਸੀ ਉਹ ਸਾਰੀ ਲਾਤੀ। ਸੂਰਜ ਵੀ ਬਿਲਕੁਲ ਡੁੱਬਣ ਦੇ ਕਿਨਾਰੇ ਤੇ ਹੈ ਔਰ ਇਹ ਬਹੁਤ ਤੇਜ਼ੀ ਨਾਲ ਜ਼ੋਰ ਨਾਲ ਭੱਜ ਰਿਹਾ, ਕਿਉਂਕਿ ਸਾਰਾ ਦਿਨ ਹੋ ਗਿਆ ਭੱਜਦੇ ਨੂੰ, ਥੱਕਿਆ ਹੋਇਆ, ਬੁਰਾ ਹਾਲ ਹੈ। ਔਰ ਬਿਲਕੁਲ ਨੇੜੇ ਪਹੁੰਚ ਗਿਆ ਨੇ, ਇੱਕਦਮ ਭੱਜ ਕੇ ਛਾਲ ਮਾਰੀ, ਜ਼ਮੀਨ ਤੇ ਡਿੱਗਾ। ਉਸ ਜਗ੍ਹਾ ਨੂੰ ਹੱਥ ਲਾਤਾ ਜਿਹੜੀ ਨਿਸ਼ਾਨੀ ਸੀ ਨਾ ਵੀ ਮੈਂ ਇੱਥੋਂ ਭੱਜਣਾ ਸ਼ੁਰੂ ਕੀਤਾ ਸੀ। ਸੂਰਜ ਹਾਲੇ ਡੁੱਬਿਆ ਨਹੀਂ, ਬਸ ਕੁਝ ਮਿੰਟਾਂ ਦੀ ਕਸਰ ਹੈ ਡੁੱਬਣ 'ਚ। ਇਹਦੇ ਜਿਹੜੇ ਨੌਕਰ ਸੀ ਨਾ ਉਹ ਤਾੜੀਆਂ ਮਾਰਨ ਲੱਗੇ, ਵਧਾਈਆਂ ਦੇਣ ਲੱਗੇ ਇੱਕ ਦੂਜੇ ਨੂੰ, ਕਹਿੰਦੇ ਬੜਾ ਵਧੀਆ ਹੋ ਗਿਆ, ਮਾਲਕ ਐਨ ਟਾਈਮ ਤੇ ਹੀ ਪਹੁੰਚ ਗਿਆ। ਔਰ ਖੁਸ਼ ਵੀ ਹੋਣ ਲੱਗੇ ਵੀ ਬੜਾ ਵੱਡਾ ਇਲਾਕਾ ਉਹਦੇ ਅਸੀਂ ਮਾਲਕ ਬਣ ਗਏ। ਉਹ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਰਹੇ। ਕੁਝ ਮਿੰਟ ਲੰਘੇ, ਉਹਨਾਂ ਵੇਖਿਆ ਮਾਲਕ ਉੱਠਿਆ ਨਹੀਂ।
ਨੇੜੇ ਹੋ ਕੇ ਸਿੱਧਾ ਕੀਤੇ, ਕਿਉਂਕਿ ਮਾਲਕ ਜਿਹੜਾ ਸੀ ਨਾ ਉਵੇਂ ਹੀ ਜ਼ਮੀਨ ਤੇ ਪਿਆ ਸੀ ਜਿਵੇਂ ਉਹਦਾ ਹੱਥ ਲੱਗਾ ਸੀ ਮੂਧਾ। ਉਹਨਾਂ ਨੇ ਸਿੱਧਾ ਕੀਤਾ, ਵੇਖਿਆ ਹਿਲਾ ਕੇ, ਤੇ ਉਹਦੇ ਚੋਂ ਪ੍ਰਾਣ ਜਿਹੜੇ ਨੇ ਉਹ ਨਿਕਲ ਚੁੱਕੇ ਸਨ। ਉਹਨਾਂ ਨੇ ਉੱਥੇ ਹੀ ਕਬਰ ਪੁੱਟੀ, ਖੱਡਾ ਪੁੱਟਿਆ ਤੇ ਉੱਥੇ ਹੀ ਦਬਾ ਦਿੱਤਾ। ਸਾਰਾ ਦਿਨ ਭੱਜਦਾ ਰਿਹਾ, ਪ੍ਰਸ਼ਾਦਾ ਵੀ ਨਾ ਛਕਿਆ, ਲਾਲਚ ਦੌੜਦਾ ਰਿਹਾ, ਪਰ ਆਖਰ ਉਹਨੂੰ ਕਿੰਨੀ ਜ਼ਮੀਨ ਮਿਲੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਜ਼ਿਕਰ ਆਉਂਦਾ ਨਾ ਵੀ ਜਿੰਨਾ ਮਰਜ਼ੀ ਭੱਜ ਲੈ, ਜਿੰਨਾ ਮਰਜ਼ੀ ਦੌੜ ਲੈ, ਇੱਕ ਦਿਨ ਜਾਣਾ ਉਸੇ ਮਿੱਟੀ ਦੇ ਵਿੱਚ ਹੀ ਹੈ। ਅੰਤ ਜਿਹੜਾ ਉਹ ਮੌਤ ਹੀ ਹੈ। ਬੰਦਾ ਜਿੱਥੇ ਮਰਜ਼ੀ ਉੱਚਾ ਪਹੁੰਚ ਜਾਏ, ਜਿੱਥੇ ਮਰਜ਼ੀ ਤੁਰ ਜਾਏ, ਇੱਕ ਦਿਨ ਜਿਹੜਾ ਉਹਦਾ ਫਿਊਚਰ ਹੈ ਨਾ, ਐਂਡ ਜਿਹੜਾ ਉਹ ਮਿੱਟੀ 'ਚ ਜਾ ਕੇ ਹੀ ਹੋਣਾ। ਇਹਨੂੰ ਭਾਵੇਂ ਇਸ ਗੱਲ ਨੂੰ ਅਸੀਂ ਮੰਨੀਏ ਜਾਂ ਨਾ ਮੰਨੀਏ, ਪਰ ਇਹ ਸੱਚ ਹੈ। ਹੁਣ ਉਹ ਨੌਕਰਾਂ ਨੇ ਉੱਥੇ ਕਬਰ ਪੁੱਟੀ, ਉਹਨੂੰ ਦਬਾ ਦਿੱਤਾ। ਤੇ ਟੋਲਸਟਾਏ ਕਹਿੰਦੇ ਨੇ ਆਖਰ ਬੰਦੇ ਨੂੰ ਕਿੰਨੀ ਕੁ ਜ਼ਮੀਨ ਦੀ ਜ਼ਰੂਰਤ ਹੈ, ਉਨੀ ਕੁ ਜ਼ਮੀਨ ਦੀ ਲੋੜ ਪਈ ਨਾ ਜਿੱਥੇ ਉਹਨੂੰ ਦਬਾਇਆ ਗਿਆ। ਬਾਕੀ ਉਹ ਸਾਰਾ ਦਿਨ ਜਿਹੜਾ ਦੌੜਦਾ ਰਿਹਾ, ਭੱਜਦਾ ਰਿਹਾ, ਉਹ ਕੁਝ ਵੀ ਹੱਥ ਨਾ ਆਇਆ। ਤੇ ਸਾਡੇ ਜੀਵਨ ਤੇ ਵੀ ਇਹ ਗੱਲਾਂ ਲਾਗੂ ਹੁੰਦੀਆਂ ਨੇ। ਅਸੀਂ ਵੀ ਸਾਰੀ ਜ਼ਿੰਦਗੀ ਭੱਜਦੇ ਰਹਿੰਦੇ ਹਾਂ, ਦੌੜਦੇ ਰਹਿੰਦੇ ਹਾਂ, ਲਾਲਚ ਹੋਰ ਵੱਧਦਾ ਜਾਂਦਾ, ਇੱਛਾਵਾਂ ਹੋਰ ਵੱਧਦੀਆਂ ਜਾਂਦੀਆਂ ਨੇ, ਹੋਰ ਇੱਛਾਵਾਂ ਜਨਮ ਲੈਂਦੀਆਂ ਜਾਂਦੀਆਂ ਨੇ, ਔਰ ਮਨ 'ਚ ਭੁਲੇਖਾ ਬਣਿਆ ਹੀ ਰਹਿੰਦਾ ਕਿ ਸ਼ਾਇਦ ਅੱਜ ਤੱਕ ਜਿੰਨੇ ਵੀ ਲੋਕ ਧਰਤੀ ਤੇ ਆਏ ਨੇ ਉਹਨਾਂ ਤੋਂ ਸਭ ਤੋਂ ਜ਼ਿਆਦਾ ਸਿਆਣਾ ਮੈਂ ਹੀ ਆਇਆ, ਔਰ ਮੈਂ ਬਹੁਤ ਕੁਝ ਬਣਾਵਾਂਗਾ, ਬਹੁਤ ਕੁਝ ਇਕੱਠਾ ਕਰਾਂਗਾ ਜੋ ਪਿੱਛੇ ਪੀੜ੍ਹੀਆਂ 'ਚ ਜਿਹੜੇ ਬਜ਼ੁਰਗ ਆਏ ਨੇ ਉਹ ਨਹੀਂ ਕਰ ਸਕੇ। ਇਹ ਵਹਿਮ ਬਣਿਆ ਹੀ ਰਹਿੰਦਾ ਹੈ। ਔਰ ਕਹਿੰਦੇ ਨੇ ਪ੍ਰਮਾਤਮਾ ਵੀ ਨਾ ਬੰਦੇ ਦੇ ਕੰਨ 'ਚ ਕਹਿ ਕੇ ਭੇਜਦਾ ਵੀ ਤੇਰੇ ਵਰਗਾ ਦੂਜਾ ਨਹੀਂ ਕੋਈ ਧਰਤੀ ਤੇ ਭੇਜਿਆ, ਤੂੰ ਪਹਿਲਾਂ ਹੀ ਚੱਲਿਆ, ਤੇਰੇ ਵਰਗਾ ਹੋਰ ਕੋਈ ਹੈ ਹੀ ਨਹੀਂ ਤੇਰੇ ਨਾਲ ਦਾ ਧਰਤੀ ਤੇ। ਸੋ ਖੂਹ ਦੇ ਡੱਡੂ ਵਾਂਗਰਾਂ ਸੀ ਉਸ ਉਹਨੇ ਕੇ ਦਾਇਰੇ 'ਚ ਹੀ ਸੋਚਦੇ ਰਹਿੰਦੇ ਆ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਕਹਿੰਦੇ ਨੇ ਇੱਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਇੱਕ ਨਾ ਆਪਣੀ ਜ਼ਿੰਦਗੀ 'ਚ ਵੀ ਲਿਮਟ ਰੱਖਣੀ ਚਾਹੀਦੀ ਹੈ ਵੀ ਮੈਨੂੰ ਇੰਨਾ ਕੁ ਧਨ ਚਾਹੀਦਾ, ਇੰਨੀਆਂ ਕੁ ਏਡਾ ਕੁ ਘਰ ਚਾਹੀਦਾ, ਇੰਨੀਆਂ ਕੁ ਵਸਤੂਆਂ ਚਾਹੀਦੀਆਂ ਨੇ, ਬਸ ਓਨੀਆਂ ਮਿਲ ਗਈਆਂ, ਹੁਣ ਰੱਬ ਦਾ ਸ਼ੁਕਰ। ਪਰ ਇਹ ਤੇ ਕੋਈ ਲਿਮਟ ਹੁੰਦੀ ਨਹੀਂ। ਅਸੀਂ ਪ੍ਰਸ਼ਾਦਾ ਛਕਦੇ ਹਾਂ ਨਾ, ਉਹਦੇ 'ਚ ਇੱਕ ਲਿਮਟ ਹੁੰਦੀ ਹੈ ਨਾ। ਪਹਿਲਾਂ ਹੀ ਮਨ 'ਚ ਹੁੰਦਾ ਵੀ ਮੈਂ 2 ਪ੍ਰਸ਼ਾਦੇ ਛਕਦਾ, ਮੈਂ 3 ਛਕਦਾ, ਮੈਂ 4 ਛਕਦਾ, ਵੀ ਮੇਰਾ ਰੋਜ਼ ਦਾ ਨੇਮ ਹੈ। ਤੇ ਛਕ ਕੇ ਬਸ ਕਰਦੇ ਆ ਨਾ ਵੀ ਬਸ ਹੁਣ ਰੱਜ ਗਏ ਜੀ, ਬਹੁਤ ਹੈ। ਪਰ ਕੀ ਕਦੇ ਧਨ ਬਾਰੇ ਕਿਸੇ ਨੇ ਸੋਚਿਆ? ਬੰਦੇ ਦੀ ਉਮਰ 70-80 ਸਾਲ ਹੋ ਜਾਂਦੀ ਆ, ਲਾਲਚ ਹੋਰ ਵੱਧ ਜਾਂਦਾ। ਉਹ ਭਾਵੇਂ ਉਹਨੇ ਸਾਰੀ ਜ਼ਿੰਦਗੀ ਜਿੰਨਾ ਮਰਜ਼ੀ ਕਮਾਇਆ ਨਾ, ਜੋ ਕੁਝ ਮਰਜ਼ੀ ਉਹਨੇ ਬਣਾ ਲਿਆ, ਮਤਲਬ ਕੋਈ ਲਿਮਟ ਹੀ ਨਹੀਂ ਹੈਗੀ ਹੈ। ਤੇ ਉਹ ਭਾਂਡਾ ਹੋ ਗਿਆ ਨਾ ਜਿਹਦਾ ਕੋਈ ਥੱਲਾ ਹੀ ਨਹੀਂ ਹੈਗਾ। ਤੇ ਖੂਹ ਦੇ ਵਿੱਚੋਂ ਪਾਣੀ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਬਾਲਟੀ ਦਾ ਥੱਲਾ ਹੀ ਨਹੀਂ ਕਿ ਕਦੇ ਉਹ ਬਾਲਟੀ ਭਰ ਕੇ ਬਾਹਰ ਆਏਗੀ। ਇਸੇ ਤਰ੍ਹਾਂ ਬੰਦੇ ਦੀ ਖੋਪਰੀ ਹੈ, ਉਹ ਕਦੇ ਭਰਦੀ ਹੋਈ ਨਹੀਂ, ਕਿਉਂਕਿ ਉਹ ਤਾਂ ਸਬਰ ਵਾਲਾ ਥੱਲਾ ਹੀ ਗਵਾਚ ਗਿਆ, ਟੁੱਟ ਗਿਆ, ਖਤਮ ਹੋ ਗਿਆ। ਉਹਦੇ ਚੋਂ ਜਿੰਨਾ ਪਾਈ ਜਾਂਦਾ ਹੈ ਉਹ ਲਾਲਚ ਹੋਰ ਵਧੀ ਜਾਂਦਾ ਹੈ। ਲਾਲਚ ਪਤਾ ਕੀ ਚੀਜ਼ ਹੈ? ਲਾਲਚ ਇੱਕ ਬਲਦਾ ਹੋਇਆ ਭਾਂਬੜ ਹੈ। ਜਿੰਨਾ ਤੁਸੀਂ ਉਹਦੇ 'ਚ ਪਾਉਂਦੇ ਜਾਓਗੇ ਨਾ, ਜਿੰਨਾ ਅਸੀਂ ਪਦਾਰਥ ਇਕੱਠੇ ਕਰਦੇ ਹਾਂ, ਧਨ ਇਕੱਠਾ ਕਰਦੇ ਹਾਂ, ਉਹ ਇੰਝ ਹੈ ਵੀ ਜਿਵੇਂ ਉਹਦੇ 'ਚ ਦੇਸੀ ਘਿਓ ਪਾਉਣਾ, ਤੇਲ ਪਾਉਣਾ, ਉਹ ਅੱਗ ਹੋਰ ਮੱਚੇਗੀ। ਇਹ ਤੇ ਇੰਝ ਹੈ ਵੀ ਜਿਵੇਂ ਕੋਈ ਬੰਦਾ ਅੱਗ ਨੂੰ ਘਿਓ ਪਾ ਕੇ ਬੁਝਾਉਣਾ ਚਾਹੇ, ਅੱਗ ਘਿਓ ਨਾਲ ਨਹੀਂ ਬੁਝੇਗੀ, ਤੇਲ ਨਾਲ ਨਹੀਂ ਬੁਝੇਗੀ, ਅੱਗ ਪਾਣੀ ਨਾਲ ਹੀ ਬੁਝੇਗੀ। ਤੇ ਇਸੇ ਤਰ੍ਹਾਂ ਬੰਦੇ ਦਾ ਲਾਲਚ ਵੱਧਦਾ ਜਾਂਦਾ, ਇੱਛਾਵਾਂ ਵੱਧਦੀਆਂ ਜਾਂਦੀਆਂ ਨੇ। ਇਹਦਾ ਮਤਲਬ ਇਹ ਨਹੀਂ ਵੀ ਸਾਨੂੰ ਕੰਮ ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਧਨ ਬੰਦੇ ਲਈ ਜ਼ਰੂਰੀ ਹੈ, ਸੰਸਾਰ 'ਚ ਰਹਿਣਾ, ਸਮਾਜ 'ਚ ਰਹਿਣਾ, ਪਰ ਕਿਤੇ ਕੋਈ ਲਿਮਟ ਵੀ ਤੇ ਹੋਣੀ ਚਾਹੀਦੀ ਹੈ ਨਾ ਵੀ ਮੈਂ ਇੰਨਾ ਕਮਾਣਾ ਜੀ, ਬਸ ਹੁਣ ਮੇਰੀ 60 ਸਾਲ 70 ਸਾਲ ਦੀ ਉਮਰ ਹੋ ਗਈ ਜੀ, ਬਹੁਤ ਹੋ ਗਿਆ, ਮੈਂ ਆਪਣੀ ਜ਼ਿੰਦਗੀ 'ਚ ਬੜਾ ਕੁਛ ਕਰ ਲਿਆ, ਹੁਣ ਇੱਕੋ ਇੱਛਾ ਹੈ ਕਿ ਪ੍ਰਮਾਤਮਾ ਦਾ ਨਾਮ ਜਪਣਾ, ਗੁਰਬਾਣੀ ਪੜ੍ਹਨੀ ਹੈ, ਔਰ ਇਹ ਜੀਵਨ ਜਿਹੜਾ ਉਹ ਸਫਲ ਕਰਨਾ ਹੈ। ਪਰ ਇਹ ਲਿਮਟ ਤੇ ਕਦੀ ਬੰਦਾ ਸੋਚਦਾ ਹੀ ਨਹੀਂ, ਕਿਉਂਕਿ ਜੇ ਲਿਮਟ ਨਹੀਂ ਹੈਗੀ ਤੇ ਫਿਰ ਕੋਈ ਅੰਤ ਹੀ ਨਹੀਂ। ਫਿਰ ਜਿੰਨੀਆਂ ਮਰਜ਼ੀ ਇੱਛਾਵਾਂ ਵਧਾਉਂਦੇ ਜਾਓ, ਜਿੰਨੀਆਂ ਇੱਛਾਵਾਂ ਵਧਾਉਂਦੇ ਜਾਓਗੇ, ਕਦੇ ਵੀ ਸੁਖੀ ਨਹੀਂ ਹੋ ਸਕਦੇ, ਕਿਉਂਕਿ ਕੋਈ ਨਾ ਕੋਈ ਇੱਛਾ ਜਿਹੜੀ ਆ ਉਹ ਅਧੂਰੀ ਰਹੇਗੀ। ਗੁਰੂ ਸਾਹਿਬ ਫਰਮਾਉਂਦੇ ਨੇ, ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਮਿਲ ਕੇ ਪਰਮਾਤਮਾ ਦੇ ਗੀਤ ਗਾਉਂਦੇ ਨੇ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨਾ ਲਾਏ।
ਪ੍ਰਮਾਤਮਾ ਜਿੱਡਾ ਕਹਿੰਦੇ ਮੈਨੂੰ ਬ੍ਰਹਿਮੰਡ ਵਿੱਚ ਕੋਈ ਦੂਜਾ ਦਿਸਦਾ ਹੀ ਨਹੀਂ, ਤੇ ਨਾ ਹੀ ਕੋਈ ਉਹਦੇ ਬਰਾਬਰ ਦਾ ਕੋਈ ਦੂਜਾ ਹੋ ਸਕਦਾ ਹੈ। ਹਲਤ ਪਲਤ ਸਵਾਰਿਉਣ ਨਿਹਚਲ ਦਿੱਤੀਆਂ ਜਾਏ, ਉਹ ਪ੍ਰਮਾਤਮਾ ਆਪ ਹੀ ਹਲਤ ਔਰ ਪਲਤ ਦੋਵੇਂ ਲੋਕ ਮਨੁੱਖ ਦੇ ਸਵਾਰ ਸਕਦਾ ਹੈ। ਸੰਸਾਰ ਸਾਗਰ ਤੇ ਰੱਖਿਆਣ ਬਹੁੜ ਨਾ ਜਨਮੈ ਤਾਏ, ਸੰਸਾਰ ਸਮੁੰਦਰ ਵਿੱਚ ਬੜੀਆਂ ਲਹਿਰਾਂ ਉੱਠ ਰਹੀਆਂ ਨੇ, ਤੇ ਗੁਰੂ ਸਾਹਿਬ ਫਰਮਾਉਂਦੇ ਨੇ ਆਪ ਹੀ ਪ੍ਰਮਾਤਮਾ ਇਹਨਾਂ ਲਹਿਰਾਂ ਦੇ ਵਿੱਚ ਡੁੱਬਣ ਤੋਂ ਬਚਾਉਣ ਵਾਲਾ ਹੈ, ਆਪ ਹੀ ਕਿਰਪਾ ਕਰਕੇ ਹੱਥ ਦੇ ਕੇ ਰੱਖਣ ਵਾਲਾ ਹੈ। ਸੰਸਾਰ ਸਾਗਰ ਤੇ ਰੱਖਿਆਣ ਬਹੁੜ ਨਾ ਜਨਮੈ ਤਾਏ, ਜਨਮ ਮਰਨ ਦੇ ਗੇੜ ਚੋਂ ਵੀ ਕੱਢਣ ਵਾਲਾ ਹੈ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ, ਪ੍ਰਮਾਤਮਾ ਦੇ ਗੁਣ ਬੇਅੰਤ ਨੇ, ਉਹਦੇ ਗੁਣਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਉਹਦੇ ਚਰਨਾਂ ਨਾਲ ਜੁੜ ਕੇ ਹੀ ਅਸੀਂ ਆਪਣੇ ਜੀਵਨ ਨੂੰ ਸਵਾਰ ਸਕਦੇ ਹਾਂ। ਫਲਗੁਣ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਏ। ਇਸ ਮਹੀਨੇ ਵਿੱਚ ਉਸ ਪ੍ਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ ਜਿਹਨੂੰ ਰਤੀ ਭਰ ਵੀ ਲਾਲਚ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਨਾ ਨਾਮ ਦੀ ਬੜੀ ਵਡਿਆਈ ਹੈ। ਜਿਹੜੀਆਂ ਰੂਹਾਂ ਨਾਮ ਜਪਦੀਆਂ ਨੇ, ਨਾਮ ਨਾਲ ਜੁੜੀਆਂ ਰਹਿੰਦੀਆਂ ਨੇ, ਉਹਨਾਂ ਦੀ ਵੀ ਵਡਿਆਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਤਸ਼ਾਹ ਜੀ ਨੇ ਕੀਤੀ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਕਿ ਹਰ ਕਾ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਣਕਾ ਹੂੰ ਗਤ ਪਾਈ। ਸੋ ਆਓ ਇੱਕ ਵਾਰ ਸਾਰੇ ਮਿਲ ਕੇ ਪੜ੍ਹਦੇ ਹਾਂ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਇਹ ਸਦਾ ਹੀ ਸੁੱਖ ਦੇਣ ਵਾਲਾ ਹੈ, ਪਰ ਸ਼ਰਤ ਇਹ ਹੈ ਜਿਹਦਾ ਵਿਸ਼ਵਾਸ ਟਿਕ ਗਿਆ। ਗੁਰੂ ਨਾਨਕ ਦੇਵ ਸਾਹਿਬ ਨੇ ਤੇ ਸਾਡੇ ਤੇ ਏਡੀ ਵੱਡੀ ਕਿਰਪਾ ਕੀਤੀ ਹੈ, ਉਹਨਾਂ ਨੇ ਆਪਣੀ ਗੁਰਬਾਣੀ ਸਾਡੇ ਉੱਤੇ ਬਖਸ਼ਿਸ਼ ਕਰਕੇ ਸਾਨੂੰ ਬਖਸ਼ੀ। ਮੂਲ ਮੰਤਰ ਜਿਹਦੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਦਰਸ਼ਨ ਕਰਦੇ ਹਾਂ ਤੇ ਰੋਜ਼ ਜਪਜੀ ਸਾਹਿਬ ਦੀ ਬਾਣੀ ਤੋਂ ਪਹਿਲਾਂ ਪੜ੍ਹਦੇ ਹਾਂ। ਜੇ ਅਸੀਂ ਮੂਲ ਮੰਤਰ ਤੇ ਵੀ ਵਿਸ਼ਵਾਸ ਟਿਕਾ ਲਈਏ ਨਾ, ਤੇ ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ ਰਹੇਗੀ। ਪਾਕਿਸਤਾਨ ਦੇ ਨਾ ਇੱਕ ਪੁਰਾਣੇ ਸਾਬਕਾ ਰਾਸ਼ਟਰਪਤੀ ਹੋਏ ਨੇ ਯਾਕੂਬ ਖਾਨ, ਉਹਨਾਂ ਨੂੰ ਨਾ ਇੱਕ ਵਾਰ ਕੁਝ ਆਪਣੇ ਗੁਰਮੁਖ ਪਿਆਰੇ ਗਏ ਪਾਕਿਸਤਾਨ ਤੇ ਮਿਲਣ ਵਾਸਤੇ ਚਲੇ ਗਏ। ਬੜੀ ਪੁਰਾਣੀ ਘਟਨਾ ਹੈ, ਕਈ ਦਹਾਕੇ ਪਹਿਲਾਂ ਦੀ। ਤੇ ਉਹ ਜਦੋਂ ਉਹਨਾਂ ਦੇ ਘਰ ਗਏ, ਡਰਾਇੰਗ ਰੂਮ 'ਚ ਬੈਠੇ ਸੀ, ਇਹ ਗੱਲ ਬੜੀ ਪ੍ਰਚਲਿਤ ਹੈ। ਤੇ ਡਰਾਇੰਗ ਰੂਮ ਦੇ ਵਿੱਚ ਨਾ ਯਾਕੂਬ ਖਾਨ ਦੇ ਘਰ ਵਿੱਚ ਦੀਵਾਰ ਉੱਤੇ ਮੂਲ ਮੰਤਰ ਲਿਖਿਆ ਹੋਇਆ ਤੇ ਉਹ ਤਸਵੀਰ ਟੰਗੀ ਹੋਈ ਹੈ ਉਰਦੂ 'ਚ। ਤੇ ਉਹਨਾਂ ਪੁੱਛਿਆ ਵੀ ਤੁਸੀਂ ਇਸਲਾਮ ਨਾਲ ਸੰਬੰਧ ਰੱਖਦੇ ਹੋ, ਪਰ ਮੂਲ ਮੰਤਰ ਸਾਹਿਬ ਤੁਸੀਂ ਉਰਦੂ 'ਚ ਲਿਖਿਆ ਹੋਇਆ ਹੈ ਔਰ ਦੀਵਾਰ ਤੇ ਕਿਉਂ ਇਹ ਤਸਵੀਰ ਟੰਗੀ ਹੋਈ ਹੈ? ਤੇ ਉਹਨਾਂ ਨੇ ਦੱਸਿਆ, ਹੱਥ ਜੁੜ ਗਏ ਉਹਨਾਂ ਦੇ, ਕਹਿੰਦੇ ਵੀ ਮੈਨੂੰ ਨਾ ਸਾਰਾ ਕੁਝ ਹੀ ਮੂਲ ਮੰਤਰ 'ਚੋਂ ਹੀ ਮਿਲਿਆ। ਉਹ ਕਹਿਣ ਲੱਗੇ ਵੀ ਮੂਲ ਮੰਤਰ 'ਚੋਂ? ਉਹਨਾਂ ਗੁਰਸਿੱਖਾਂ ਨੇ ਸਵਾਲ ਕਰਤਾ ਵੀ ਮੂਲ ਮੰਤਰ 'ਚੋਂ ਹੀ ਤੁਹਾਨੂੰ ਸਾਰਾ ਕੁਝ ਕਿਵੇਂ ਮਿਲਿਆ? ਕਹਿਣ ਲੱਗੇ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਸਕੂਲੇ ਜਾਂਦਾ ਹੁੰਦਾ ਸੀ, ਤੇ ਗਰੀਬੀ ਬੜੀ ਸੀ ਔਰ ਪੜ੍ਹਾਈ ਵਿੱਚ ਵੀ ਮੈਂ ਬਹੁਤ ਨਲਾਇਕ ਸੀ। ਸਕੂਲੇ ਜਾਣਾ ਤੇ ਰੋਜ਼ ਨਾ ਸਕੂਲ ਵਿੱਚ ਕੁੱਟ ਪੈਣੀ, ਪੜ੍ਹਦਾ ਨਹੀਂ ਸੀ, ਰੋਜ਼ ਹੀ ਮਾਸਟਰ ਨੇ ਡੰਡਾ ਚੁੱਕ ਲੈਣਾ ਔਰ ਮੈਨੂੰ ਖੜਿਆਂ ਕਰ ਲੈਣਾ ਔਰ ਬੜਾ ਮਾਰਨਾ, ਕਿਉਂਕਿ ਮੈਨੂੰ ਕੁਝ ਆਉਂਦਾ ਜਾਂਦਾ ਨਹੀਂ ਸੀ।
ਕਹਿੰਦੇ ਇੱਕ ਦਿਨ ਕੀ ਹੋਇਆ, ਮੈਂ ਨਾ ਸਕੂਲੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਪੈਂਦਾ ਸੀ, ਔਰ ਮੈਂ ਗੁਰਦੁਆਰਾ ਸਾਹਿਬ ਚਲਿਆ ਗਿਆ। ਉੱਥੇ ਜਾ ਕੇ ਮੈਂ ਅਰਦਾਸ ਬੇਨਤੀ ਕਰਨ ਲੱਗ ਪਿਆ, ਰੋਣ ਲੱਗ ਪਿਆ। ਤੇ ਗ੍ਰੰਥੀ ਸਿੰਘ ਨੇ ਪੁੱਛਿਆ ਬਈ ਰੋਂਦਾ ਕਿਉਂ ਹੈ, ਕੀ ਗੱਲ ਹੋ ਗਈ? ਯਕੂਬ ਖਾਨ ਦੱਸਦਾ, ਕਿਉਂਕਿ ਉਦੋਂ ਬੱਚੇ ਸੀ ਹਾਲੇ। ਤੇ ਕਹਿੰਦੇ ਮੈਂ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਨਾ ਰੋਜ਼ ਹੀ ਸਕੂਲ 'ਚ ਬੜੀ ਕੁੱਟ ਪੈਂਦੀ ਹੈ, ਮੇਰਾ ਦਿਮਾਗ ਨਹੀਂ ਚੱਲਦਾ, ਮੇਰਾ ਦਿਮਾਗ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ, ਇਸ ਕਰਕੇ ਰੋਜ਼ ਹੀ ਮੇਰਾ ਮਜ਼ਾਕ ਵੀ ਉਡਾਇਆ ਜਾਂਦਾ ਹੈ, ਰੋਜ਼ ਬੜਾ ਮਾਰਿਆ ਕੁੱਟਿਆ ਵੀ ਜਾਂਦਾ। ਤੇ ਗ੍ਰੰਥੀ ਸਿੰਘ ਕਹਿਣ ਲੱਗੇ ਵੀ ਉਹਨਾਂ ਨੇ ਮੂਲ ਮੰਤਰ ਲਿਖ ਕੇ ਦਿੱਤਾ ਕਾਗਜ਼ ਤੇ, ਕਹਿੰਦੇ ਮੂਲ ਮੰਤਰ ਦਾ ਜਾਪ ਕਰਿਆ ਕਰ, ਮੂਲ ਮੰਤਰ ਦੀ ਚਰਨੀ ਲੱਗ ਜਾ, ਗੁਰੂ ਨਾਨਕ ਦੇਵ ਸਾਹਿਬ ਜੀ ਨਾ ਆਪ ਹੀ ਕਿਰਪਾ ਕਰਨਗੇ। ਕਹਿੰਦੇ ਮੈਂ ਮੂਲ ਮੰਤਰ ਨਾਲ ਜੁੜਿਆ ਔਰ ਮੈਂ ਉਸ ਦਿਨ ਤੋਂ ਜਾਪ ਕਰਨਾ ਸ਼ੁਰੂ ਕੀਤਾ। ਮੈਂ ਮੂਲ ਮੰਤਰ ਪੜ੍ਹਦਾ ਗਿਆ ਔਰ ਪਹਿਲੇ ਦਿਨ ਹੀ ਕਹਿੰਦੇ ਮੈਨੂੰ ਇਹ ਨਾ ਬਹੁਤ ਮੈਂ ਹੈਰਾਨ ਹੋਇਆ ਚੀਜ਼ ਵੇਖ ਕੇ। ਜਦੋਂ ਕਲਾਸ ਵਿੱਚ ਫਿਰ ਮੇਰੇ ਟੀਚਰ ਨੇ ਖੜਾ ਕੀਤਾ ਵੀ ਤੂੰ ਅੱਜ ਫਿਰ ਨਹੀਂ ਕੰਮ ਕਰਕੇ ਆਇਆ, ਤੂੰ ਫਿਰ ਨਹੀਂ, ਤੈਨੂੰ ਯਾਦ ਕੁਛ ਵੀ। ਕਹਿੰਦੇ ਉਹ ਮੈਨੂੰ ਮਾਰਨ ਲੱਗੇ ਪਰ ਉਹਨਾਂ ਨੂੰ ਤਰਸ ਆ ਗਿਆ ਤੇ ਮੈਨੂੰ ਉਹਨਾਂ ਨੇ ਬਿਠਾਤਾ ਵੀ ਯਾਰ ਤੈਨੂੰ ਤੇ ਮਾਰ ਮਾਰ ਕੇ ਥੱਕ ਗਏ ਆ, ਤੈਨੂੰ ਅਸਰ ਨਹੀਂ ਹੁੰਦਾ ਪਰ ਅਸੀਂ ਥੱਕ ਗਏ ਮਾਰ ਮਾਰ ਕੇ ਤੈਨੂੰ। ਕਹਿੰਦੇ ਮੈਨੂੰ ਬਿਠਾਤਾ ਪਰ ਟੀਚਰ ਦੇ ਮਨ 'ਚ ਤਰਸ ਆਇਆ। ਕਹਿੰਦੇ ਵੇਖ ਕੇ ਇਸ ਗੱਲ ਦਾ ਮੇਰੇ ਤੇ ਬੜਾ ਪ੍ਰਭਾਵ ਪਿਆ ਵੀ ਮੈਨੂੰ ਟੀਚਰ ਨੇ ਕਿਉਂ ਬਿਠਾਤਾ ਔਰ ਇਹਨਾਂ ਦੇ ਅੰਦਰ ਤਰਸ ਕਿਉਂ ਆਇਆ, ਕਿਉਂਕਿ ਮੈਂ ਅੱਜ ਮੂਲ ਮੰਤਰ ਜਪਦਾ ਆਇਆ। ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਖਸ਼ਿਸ਼ ਹੈ। ਕਹਿੰਦੇ ਬਸ ਫਿਰ ਮੈਂ ਮੂਲ ਮੰਤਰ ਦਾ ਲੜ ਨਹੀਂ ਛੱਡਿਆ ਤੇ ਉਹਦੀ ਬਖਸ਼ਿਸ਼ ਦੇ ਨਾਲ ਹੀ ਫਿਰ ਕਹਿੰਦੇ ਮੇਰਾ ਥੋੜਾ ਬਹੁਤਾ ਦਿਮਾਗ ਵੀ ਪੜ੍ਹਾਈ 'ਚ ਚੱਲਣ ਲੱਗਾ। ਫਿਰ ਉਹ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਏ ਔਰ ਰਾਸ਼ਟਰਪਤੀ ਦੇ ਅਹੁਦੇ ਤੱਕ ਪਹੁੰਚੇ। ਕਹਿੰਦੇ ਇਸ ਕਰਕੇ ਮੇਰਾ ਵਿਸ਼ਵਾਸ ਜਿਹੜਾ ਮੂਲ ਮੰਤਰ ਦੇ ਵਿੱਚ ਬਹੁਤ ਹੈ ਕਿ ਸਾਡਾ ਉਹਨਾਂ ਵਿਸ਼ਵਾਸ ਹੈ ਮੂਲ ਮੰਤਰ ਦੇ ਵਿੱਚ। ਸਾਡੇ ਤੇ ਕਈ ਸਿੱਖ ਗਾਤਰੇ ਪਾਏ ਹੁੰਦੇ ਨੇ ਔਰ ਉਹ ਸਿਆਣਿਆਂ ਕੋਲ ਪਤਾ ਨਹੀਂ ਕਿਹੜੇ ਕਿਹੜੇ ਮੰਤਰਾਂ ਦੀ ਭਾਲ ਵਿੱਚ ਹੁੰਦੇ ਨੇ ਵੀ ਸਾਨੂੰ ਕੋਈ ਮੰਤਰ ਲਿਖ ਕੇ ਦੇ ਦਿਓ ਵੀ ਘਰ 'ਚ ਸੁੱਖ ਆ ਜਾਏ, ਧਨ ਆ ਜਾਏ। ਜਦੋਂ ਸਾਡੇ ਤੇ ਗੁਰੂ ਸਾਹਿਬ ਐਡੀ ਵੱਡੀ ਕਿਰਪਾ ਕਰ ਗਏ ਨੇ, ਗੁਰਬਾਣੀ ਦੀ ਦਾਤ ਦੇ ਗਏ ਨੇ, ਮੂਲ ਮੰਤਰ ਦੀ ਦਾਤ ਦੇ ਗਏ ਨੇ, ਸਾਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਤੈਸੇ ਗੁਰਬਾਣੀ ਵਿਖੇ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਜਿਹੜਾ ਗੁਰਬਾਣੀ ਨਾਲ ਜੁੜ ਜਾਏਗਾ ਨਾ ਉਹਦੇ ਜੀਵਨ 'ਚ ਪ੍ਰਕਾਸ਼ ਹੋ ਜਾਏਗਾ, ਉਹਦੇ ਜੀਵਨ ਦੇ ਵਿੱਚ ਆਨੰਦ ਆ ਜਾਏਗਾ। ਗੁਰਬਾਣੀ ਇਸ ਜਗ ਮਹਿ ਚਾਨਣ ਕਰਮ ਵਸੈ ਮਨ ਆਏ। ਗੁਰਬਾਣੀ ਆਪਣੇ ਆਪ ਦੇ ਵਿੱਚ ਪ੍ਰਕਾਸ਼ ਹੈ। ਜਿਹੜਾ ਗੁਰਬਾਣੀ ਨਾਲ ਜੁੜ ਜਾਂਦਾ ਹੈ, ਜਿਹੜਾ ਮੂਲ ਮੰਤਰ ਨਾਲ ਜੁੜ ਜਾਂਦਾ ਹੈ, ਉਹ ਕਿਉਂਕਿ ਉਸ ਪਰਮਾਤਮਾ ਨਾਲ ਹੀ ਜੁੜ ਜਾਂਦਾ ਹੈ ਜਿਹੜਾ ਇਸ ਬ੍ਰਹਿਮੰਡ ਦਾ ਮੂਲ ਹੈ, ਕਿਉਂਕਿ ਮੰਤਰ ਹੀ ਉਸੇ ਦਾ ਜਿਹੜਾ ਬ੍ਰਹਿਮੰਡ ਦਾ ਮੂਲ ਹੈ। ਫਿਰ ਉਹਦੀ ਜ਼ਿੰਦਗੀ ਦੇ ਵਿੱਚ ਵੀ ਪ੍ਰਕਾਸ਼ ਆ ਜਾਂਦਾ, ਚੰਗੇ ਗੁਣ ਭਰ ਜਾਂਦੇ ਨੇ ਔਰ ਚੰਗੇ ਗੁਣ ਜਿਹੜੇ ਨੇ ਜਦੋਂ ਜ਼ਿੰਦਗੀ 'ਚ ਆ ਜਾਂਦੇ ਨੇ ਫਿਰ ਆਨੰਦ ਵਰਤ ਜਾਂਦਾ। ਜਿਵੇਂ ਕਹਿੰਦੇ ਨੇ ਇੱਕ ਵਾਰ ਇੱਕ ਰਾਜਾ ਸੀ ਤੇ ਉਹਦੇ ਨਾ 3 ਲੜਕੇ ਸਨ। ਉਹ ਵਡੇਰਾ ਹੋ ਗਿਆ, ਉਹਨੇ ਸੋਚਿਆ ਵੀ ਗੱਦੀ ਹੁਣ ਕਿਹਨੂੰ ਦਈਏ, ਰਾਜ ਬੜਾ ਵੱਡਾ ਹੈ ਤੇ ਜਿਹੜੇ 3 ਲੜਕੇ ਨੇ ਨਾ ਤਿੰਨਾਂ ਦੀ ਸੋਚ ਵੀ ਅਲੱਗ-ਅਲੱਗ ਹੈ। ਰਾਜ ਉਹਨੂੰ ਦਈਏ ਜਿਹੜਾ ਰਾਜ ਨੂੰ ਸਹੀ ਢੰਗ ਨਾਲ ਚਲਾ ਸਕੇ, ਇਹ ਨਾ ਹੋਵੇ ਵੀ ਸਾਰਾ ਰਾਜ ਹੀ ਖਤਮ ਕਰ ਦੇ। ਕਿਹਦੀ ਚੋਣ ਕਰੀਏ ਚ ਉਹਨੇ ਸੋਚਿਆ ਵੀ ਚਲੋ ਆਪਾਂ ਪਰਖ ਕਰ ਲੈਂਦੇ ਹਾਂ ਵੀ ਇਹਨਾਂ ਸਾਰਿਆਂ ਚੋਂ ਕਿਹੜਾ ਸਹੀ ਹੈ। ਉਹਨੇ ਤਿੰਨਾਂ ਨੂੰ ਕੋਲ ਬੁਲਾਇਆ, ਤਿੰਨਾਂ ਨੂੰ ਨਾ 100-100 ਰੁਪਈਆ ਦਿੱਤਾ। ਪੁਰਾਣੇ ਸਮਿਆਂ ਦੀ ਗੱਲ ਹੈ। ਕਹਿੰਦਾ ਜਾਓ 100 ਰੁਪਏ ਦੀ ਉਹ ਚੀਜ਼ ਖਰੀਦ ਕੇ ਲਿਆਉਣੀ ਹੈ ਜਿਹਦੇ ਨਾਲ ਪੂਰਾ ਮਹਿਲ ਭਰ ਜਾਏ ਤੁਹਾਡਾ, ਕਿਉਂਕਿ ਤਿੰਨਾਂ ਦੇ ਜਿਹੜੇ ਘਰ ਸਨ ਨਾ ਮਹਿਲ ਸਨ ਅਲੱਗ-ਅਲੱਗ ਸਨ ਤਿੰਨਾਂ ਲੜਕਿਆਂ ਦੇ। ਵੀ 100-100 ਰੁਪਈਆ ਲੈ ਜਾਓ, ਜਿਹੜਾ 100 ਰੁਪਈਏ ਨਾਲ ਪੂਰਾ ਮਹਿਲ ਭਰ ਦੇਗਾ ਨਾ ਉਹਨੂੰ ਮੈਂ ਰਾਜ ਦੇ ਦਿਆਂਗਾ, ਉਹਨੂੰ ਗੱਦੀ ਤੇ ਬਿਠਾ ਦਿੱਤਾ ਜਾਏਗਾ। ਜਿਹੜਾ ਇੱਕ ਲੜਕਾ ਸੀ ਉਹਨੂੰ ਥੋੜਾ ਨਾ ਜੂਆ ਖੇਡਣ ਦੀ ਆਦਤ ਸੀ। ਉਹਨੇ ਸੋਚਿਆ ਆਪਣੇ ਮਿੱਤਰਾਂ ਸੱਜਣਾ ਨਾਲ ਸਲਾਹ ਕੀਤੀ, ਕਿਉਂਕਿ ਮਿੱਤਰ ਵੀ ਉਸੇ ਤਰ੍ਹਾਂ ਦੇ ਹੀ ਸਨ। ਜਿਹੜਾ ਇਸ ਤਰ੍ਹਾਂ ਦੀ ਸੰਗਤ ਕਰਦਾ ਸਲਾਹਕਾਰ ਵੀ ਤੇ ਉਸੇ ਤਰ੍ਹਾਂ ਦੀ ਹੋਣਗੇ ਨਾ। ਉਹਨੇ ਸਲਾਹ ਕੀਤੀ ਵੀ ਐਵੇਂ ਪਿਤਾ ਜੀ ਨੇ 100 ਰੁਪਈਆ ਦਿੱਤਾ ਤੇ ਉਹ ਕਹਿੰਦੇ ਵੀ ਮਹਿਲ ਸਾਰਾ ਭਰਨਾ, ਕਿਵੇਂ ਭਰੀਏ, ਕਿਉਂਕਿ ਰਾਜ ਤਾਂ ਮਿਲਣਾ ਹੈ। ਮਿੱਤਰ ਕਹਿਣ ਲੱਗੇ ਵੀ 100 ਰੁਪਈਆ ਤੇ ਬੜਾ ਥੋੜਾ ਹੈ, ਇਹਦਾ ਕਿੰਨਾ ਕੁ ਸਮਾਨ ਆਉਣਾ ਹੈ ਬਾਜ਼ਾਰ ਚੋਂ, ਤੇ ਮਹਿਲ ਨਹੀਂ ਭਰਿਆ ਜਾ ਸਕਣਾ। ਇੰਜ ਕਰਦੇ ਆ 100 ਰੁਪਈਆ ਨਾ ਜੂਏ ਚ ਲਾਉਂਦੇ ਆ, ਇਹਦੇ ਤੋਂ 1000 ਬਣਾਵਾਂਗੇ, 1000 ਤੋਂ ਫਿਰ ਲੱਖਾਂ ਬਣਾਵਾਂਗੇ, ਲੱਖਾਂ ਬਣਾ ਕੇ ਨਾ
ਫਿਰ ਬਾਜ਼ਾਰ ਚੋਂ ਹੋਰ ਬਹੁਤ ਸਾਰਾ ਸਮਾਨ ਲਿਆ ਕੇ ਪੂਰਾ ਮਹਿਲ ਹੀ ਭਰ ਦਿਆਂਗੇ। ਵੈਸੇ ਨਹੀਂ ਭਰਿਆ ਜਾਣਾ 100 ਤੋਂ। ਨਾਲੇ ਪਿਤਾ ਜੀ ਵੀ ਬੜੇ ਖੁਸ਼ ਹੋਣਗੇ ਵੀ ਚਲੋ 100 ਤੋਂ ਲੱਖਾਂ ਬਣਾਏ ਤੇ ਲੱਖਾਂ ਦਾ ਇਹਨਾਂ ਨੇ ਲਿਆ ਕੇ ਜਿਹੜਾ ਉਹ ਸਮਾਨ ਮਹਿਲ ਭਰਤਾ। ਇਹਨਾਂ ਨੇ 100 ਜਿਹੜਾ ਸੀ ਇਹ ਲੜਕੇ ਨੇ ਜੂਏ 'ਚ ਲਾਤਾ, ਉਹ ਜੂਏ 'ਚ 100 ਰੁਪਈਆ ਹਾਰ ਗਿਆ। ਤੇ ਜੇ ਪੈਸੇ ਹੀ ਹਾਰ ਗਿਆ ਤੇ ਹੁਣ ਮਹਿਲ ਕਿੱਥੋਂ ਭਰਿਆ ਜਾਣਾ ਸੀ। ਜਿਹੜਾ ਦੂਜਾ ਲੜਕਾ ਸੀ ਉਹਨੇ ਸੋਚਿਆ, ਉਹਨੇ ਵੀ ਆਪਣੇ ਮਿੱਤਰਾਂ ਨਾਲ ਸਲਾਹ ਕੀਤੀ ਵੀ ਹੁਣ 100 ਰੁਪਈਆ ਥੋੜੇ ਪੈਸੇ ਨੇ, ਮਹਿਲ ਕਿਵੇਂ ਭਰਿਆ ਜਾਏਗਾ। ਬਾਜ਼ਾਰ 'ਚ ਪਤਾ ਕੀਤਾ 100 ਰੁਪਈਏ ਦਾ ਤੈਨੂੰ ਵੇਖਿਆ ਵੀ ਇਹ ਬਹੁਤ ਥੋੜਾ ਸਮਾਨ ਆਉਣਾ ਤੇ ਇਸ ਕਰਕੇ ਮਹਿਲ ਬੜਾ ਵੱਡਾ ਨਹੀਂ ਭਰਿਆ ਜਾਣਾ। 100 ਦਾ ਸਭ ਤੋਂ ਸਸਤਾ ਕੀ ਹੈ, ਪਰ ਕੁਛ ਵੀ ਨਾ ਨਜ਼ਰ ਆਇਆ। ਉਹਨਾਂ ਸਲਾਹ ਕੀਤੀ ਵੀ ਇੰਜ ਕਰਦੇ ਆ 100 ਰੁਪਈਆ ਨਾ ਨਗਰ 'ਚ ਸਾਰੇ ਮਜ਼ਦੂਰ ਇਕੱਠੇ ਕਰਕੇ ਉਹਨਾਂ ਨੂੰ ਦਿਹਾੜੀ ਦੇ ਦਿਆਂਗੇ। ਨਗਰ ਦਾ ਜਿੰਨਾ ਕੂੜਾ ਕਰਕਟ ਹੈ ਸਾਰਾ ਇਕੱਠਾ ਕਰਕੇ ਮਹਿਲ 'ਚ ਲਿਆ ਕੇ ਭਰ ਦਿੰਨੇ ਆ, ਕਿਉਂਕਿ ਮਹਿਲ ਹੀ ਤੇ ਭਰਨਾ ਨਾ। ਪਿਤਾ ਜੀ ਨੇ ਥੋੜਾ ਆਖਿਆ ਵੀ ਕਿਹੜੀ ਚੀਜ਼ ਭਰਨੀ ਹੈ, ਬਸ ਮਹਿਲ ਭਰਨਾ। ਸਾਰੇ ਨਗਰ ਦਾ ਜਿੰਨੇ ਪਾਟੇ ਪੁਰਾਣੇ ਕੱਪੜੇ ਹੋਰ ਜਿਹੜਾ ਕੂੜ ਕਬਾੜ ਹੈ ਸਾਰਾ ਇਕੱਠਾ ਕਰਕੇ ਇਹਨਾਂ ਨੇ ਗੱਡਿਆਂ ਤੇ ਲੱਦ ਕੇ ਮਜ਼ਦੂਰ ਲਾ ਕੇ ਉਹਨਾਂ ਨੂੰ ਪੈਸੇ ਦੇ ਕੇ ਪੂਰੇ ਦਾ ਪੂਰਾ ਮਹਿਲ ਭਰਤਾ। ਹੁਣ ਜਿਹੜਾ ਤੀਜਾ ਲੜਕਾ ਸੀ ਨਾ ਉਹਨੇ ਵੀ ਮਹਿਲ ਭਰਿਆ। ਹੁਣ ਜਿੱਦਣ ਪਿਤਾ ਜੀ ਆਏ ਨਾ ਉਹ ਤੁਸੀਂ ਹੁਣ ਸੁਣੋਗੇ ਵੀ ਉਹਨੇ ਕਾਹਦੇ ਨਾਲ ਮਹਿਲ ਭਰਿਆ। ਪਿਤਾ ਜੀ ਆਏ ਜਦੋਂ ਜਿੱਦਣ ਪਰਖ ਹੋਣੀ ਸੀ ਨਾਲ ਸਾਰੇ ਵਜ਼ੀਰ, ਉਹਨਾਂ ਪਹਿਲੇ ਲੜਕੇ ਨੂੰ ਪੁੱਛਿਆ ਉਹਦਾ ਮਹਿਲ ਖਾਲੀ ਵੀ ਕਿੱਥੇ ਘੱਲੇ ਪੈਸੇ, ਮਹਿਲ ਖਾਲੀ ਆ ਤੇਰਾ। ਉਹ ਸਿਰ ਝੁਕਾਇਆ, ਨਾਲ ਦਿਆਂ ਦੱਸਿਆ ਜੀ ਇਹ ਤੇ ਹਾਰ ਗਿਆ ਜੂਏ 'ਚ। ਪਿਤਾ ਕਹਿਣ ਲੱਗੇ ਵੀ ਇਹ ਰਾਜ ਦੇ ਲਾਇਕ ਨਹੀਂ। ਜਿਹੜਾ ਬੰਦਾ ਜੋ 100 ਰੁਪਇਆ ਹਾਰ ਗਿਆ ਮਹਿਲ ਨਹੀਂ ਭਰ ਸਕਿਆ, ਉਹ ਕੱਲ ਨੂੰ ਰਾਜ ਵੀ ਜੂਏ 'ਚ ਹਾਰ ਜਾਏਗਾ। ਇਹ ਰਾਜ ਨਹੀਂ ਚਲਾ ਸਕਦਾ। ਦੂਜੇ ਮਹਿਲ ਵੱਲ ਨੇੜੇ ਹੀ ਹੋਏ ਤੇ ਬੜੀ ਦੁਰਗੰਧੀ ਆ ਰਹੀ ਆ, ਬਦਬੂ ਆ ਰਹੀ ਆ ਅੰਦਰੋਂ। ਰਾਜਾ ਨੇੜੇ ਪਹੁੰਚਿਆ, ਉਹਨੇ ਵੇਖਿਆ ਵੀ ਤੇ ਸਾਰਾ ਜਿਹੜਾ ਮਹਿਲ ਹੈ ਘੋੜਿਆਂ ਦੀ ਲਿੱਦ ਨਾਲ, ਜਾਨਵਰਾਂ ਦੀਆਂ ਹੱਡੀਆਂ, ਪਾਟੇ ਪੁਰਾਣੇ ਕੱਪੜੇ, ਜਿੰਨਾ ਸ਼ਹਿਰ ਦਾ ਕੂੜ ਕਬਾੜ ਸੀ ਸਾਰਾ ਹੀ ਲਿਆ ਕੇ ਭਰਿਆ ਹੋਇਆ। ਲੜਕੇ ਨੂੰ ਪੁੱਛਿਆ ਵੀ ਕਿਵੇਂ ਭਰਿਆ ਮਹਿਲ, ਉਹ ਬੜਾ ਖੁਸ਼ ਹੋਇਆ ਵੀ ਸ਼ਾਇਦ ਪਿਤਾ ਜੀ ਖੁਸ਼ ਹੋਣਗੇ। ਕਹਿੰਦਾ ਪਿਤਾ ਜੀ ਸਾਰੇ ਜਿਹੜੇ ਤੁਸੀਂ ਪੈਸੇ ਦਿੱਤੇ ਸੀ ਨਾ ਮਜ਼ਦੂਰਾਂ ਨੂੰ ਦੇ ਕੇ ਵੇਖੋ ਸੀ ਸਾਰਾ ਮਹਿਲ ਭਰ ਦਿੱਤਾ, ਕਿਉਂਕਿ ਤੁਸੀਂ ਕਿਹਾ ਸੀ ਭਰਨਾ ਹੀ ਹੈ ਨਾ ਮਹਿਲ। ਪਿਤਾ ਬੜੇ ਨਾਰਾਜ਼ ਹੋਏ, ਕਹਿੰਦੇ ਨਹੀਂ, ਜਿਹੜਾ ਆਪਣੇ ਮਹਿਲ ਨੂੰ ਵੀ ਕੂੜ ਕਬਾੜ ਨਾਲ ਭਰ ਸਕਦਾ ਉਹ ਕੱਲ ਨੂੰ ਸਾਰੇ ਰਾਜ ਦਾ ਵੀ ਬੇੜਾ ਗਰਕ ਕਰ ਦੇਗਾ। ਇਹਨੇ ਤੇ ਰਾਜ ਵਿੱਚ ਵੀ ਗੰਦਗੀ ਹੀ ਫੈਲਾ ਦੇਣੀ ਹੈ, ਤੂੰ ਰਾਜ ਨਹੀਂ ਚਲਾ ਸਕਦਾ। ਹੁਣ ਜਦੋਂ ਤੀਜੇ ਮਹਿਲ ਵਿੱਚ ਪਹੁੰਚਿਆ ਨਾ, ਜਿਹੜਾ ਤੀਜਾ ਲੜਕਾ ਸੀ, ਅੰਦਰ ਜਦੋਂ ਪ੍ਰਵੇਸ਼ ਕੀਤਾ ਤੇ ਪਿਤਾ ਨੇ ਜਾਂਦਿਆਂ ਹੀ ਪੁੱਤਰ ਨੂੰ ਗਲਵੱਕੜੀ 'ਚ ਲੈ ਲਿਆ। ਕਹਿੰਦਾ ਤੂੰ ਰਾਜ ਦੇ ਲਾਇਕ ਹੈ। ਉਹ ਲੜਕੇ ਨੇ ਕੀ ਇਸ ਤਰ੍ਹਾਂ ਦਾ ਕੀਤਾ 100 ਰੁਪਏ 'ਚ, ਜਿਹਦੇ ਨਾਲ ਪਿਤਾ ਖੁਸ਼ ਹੋ ਗਿਆ। ਉਹਨੇ ਕੀ ਕੀਤਾ ਜੀ, 100 ਰੁਪਏ ਦੇ ਨਾ ਉਹਨਾਂ ਨੇ ਬਾਜ਼ਾਰ 'ਚੋਂ ਫੁੱਲ ਖਰੀਦ ਲਿਆਏ, ਦੀਵੇ ਖਰੀਦ ਲਿਆਏ, ਮੋਮਬੱਤੀਆਂ ਖਰੀਦ ਲਿਆਏ, ਲਾਲਟੈਨਾਂ ਲੈ ਆਏ। ਪੁਰਾਣੇ ਸਮੇਂ ਦੀ ਗੱਲ ਹੈ। ਔਰ ਸਾਰਾ ਜਿਹੜਾ ਮਹਿਲ ਸੀ ਚਾਨਣ ਨਾਲ, ਪ੍ਰਕਾਸ਼ ਨਾਲ ਸਾਰੇ 'ਚ ਦੀਵੇ ਜਗਾਤੇ, ਫੁੱਲ ਲਗਾਤੇ, ਸੁਗੰਧੀ ਛਿੜਕਤੀ ਪੂਰੇ ਮਹਿਲ 'ਚ। ਸਾਰਾ ਮਹਿਲ ਜਿਹੜਾ ਸੁਗੰਧੀ ਨਾਲ ਭਰਿਆ ਹੋਇਆ, ਚਾਨਣ ਨਾਲ ਭਰਿਆ ਹੋਇਆ। ਮਹਿਲ ਹੀ ਤੇ ਭਰਨਾ ਸੀ ਨਾ, ਪ੍ਰਕਾਸ਼ ਨਾਲ ਭਰਤਾ, ਚਾਨਣ ਨਾਲ ਭਰਤਾ, ਸੁਗੰਧੀ ਨਾਲ ਭਰਤਾ। ਪਿਤਾ ਖੁਸ਼ ਹੋਇਆ, ਕਹਿੰਦਾ ਜਿਹੜਾ ਥੋੜੇ ਪੈਸਿਆਂ 'ਚ ਮਹਿਲ ਨੂੰ ਪ੍ਰਕਾਸ਼ ਤੇ ਸੁਗੰਧੀ ਨਾਲ ਭਰ ਸਕਦਾ ਹੈ ਉਹ ਰਾਜ ਨੂੰ ਵੀ ਸੁਗੰਧੀ ਨਾਲ ਭਰ ਦੇਗਾ, ਪ੍ਰਕਾਸ਼ ਨਾਲ ਭਰ ਦੇਗਾ। ਇਹ ਰਾਜ ਦੇ ਲਾਇਕ ਹੈ। ਉਹਨੂੰ ਰਾਜ ਗੱਦੀ ਦੇਤੀ। 3 ਤਰ੍ਹਾਂ ਦੇ ਬੰਦੇ ਨੇ ਇਸ ਧਰਤੀ ਦੇ ਉੱਤੇ। ਪਰਮਾਤਮਾ ਵੀ ਸਾਰਿਆਂ ਨੂੰ ਸਵਾਸਾਂ ਰੂਪੀ ਪੂੰਜੀ ਦੇ ਕੇ ਭੇਜਦਾ ਹੈ। ਕੁਝ ਜਿਹੜੇ ਨੇ ਉਹ ਪੂੰਜੀ ਨੂੰ ਗਵਾ ਦਿੰਦੇ ਨੇ, ਖਤਮ ਕਰ ਦਿੰਦੇ ਨੇ ਜੂਏ 'ਚ ਹਾਰਨ ਵਾਂਗਰਾਂ। ਦੂਜੇ ਤਰ੍ਹਾਂ ਦੇ ਉਹ ਨੇ ਜਿਹੜੇ ਮਹਿਲ ਨੂੰ, ਜਿਵੇਂ ਉਹਨਾਂ ਨੇ ਪਾਟੇ ਪੁਰਾਣੇ ਕੱਪੜੇ ਔਰ ਕੂੜ ਕਬਾੜ ਨਾਲ ਭਰ ਦਿੱਤਾ ਸੀ, ਉਹ ਕੁਝ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸਰੀਰ ਦਿੱਤਾ ਹੈ, ਪਰ ਸਰੀਰ ਨੂੰ ਕਾਹਦੇ ਨਾਲ ਭਰਦੇ ਰਹੇ ਜੀ, ਨਸ਼ਿਆਂ ਨਾਲ। ਨਸ਼ੇ ਹੀ ਪਾਉਂਦੇ ਰਹੇ ਸਾਰੀ ਜ਼ਿੰਦਗੀ, ਨਸ਼ੇ ਹੀ ਕਰਦੇ ਰਹੇ। ਇਹ ਪ੍ਰਮਾਤਮਾ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਿਹੜਾ ਜਗਤ ਬਣਾਇਆ ਨਾ ਵਾਹਿਗੁਰੂ ਨੇ, ਗੁਰੂ ਸਾਹਿਬ ਕਹਿੰਦੇ ਨੇ ਸੱਚੇ ਦੀ ਕੋਠੜੀ ਹੈ। ਇਹ ਸਰੀਰ ਜਿਹੜਾ ਹੈ ਬੜਾ ਮਹਾਨ ਹੈ, ਇਹਦੇ 'ਚ ਪ੍ਰਮਾਤਮਾ ਵਸਦਾ ਹੈ। ਜਿਨੇ ਪ੍ਰਮਾਤਮਾ ਨੂੰ ਪਛਾਣ ਲਿਆ ਉਹਦਾ ਸਰੀਰ ਹੀ ਮੰਦਰ ਬਣ ਜਾਣਾ, ਸਰੀਰ ਹੀ ਰੱਬ ਦਾ ਘਰ ਬਣ ਜਾਣਾ। ਔਰ ਕੁਝ ਉਹ ਨੇ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਹੀ ਇਹਨਾਂ ਚੀਜ਼ਾਂ ਨਾਲ ਭਰ ਲਿਆ, ਬਦਬੂ ਨਾਲ ਭਰ ਲਿਆ, ਮਾੜੇ ਕੰਮਾਂ ਨਾਲ ਭਰ ਲਿਆ, ਸਾਰਾ ਜੀਵਨ ਹੀ ਇਸ ਤਰ੍ਹਾਂ ਲੰਘ ਗਿਆ। ਤੇ ਕੋਈ ਵਿਰਲਾ ਹੁੰਦਾ ਹੈ ਜਿਹਦਾ ਜੀਵਨ ਸੁਗੰਧੀ ਨਾਲ ਭਰ ਜਾਂਦਾ ਹੈ,
ਜਿਵੇਂ ਤੀਜੇ ਲੜਕੇ ਨੇ ਮਹਿਲ ਭਰਤਾ ਸੀ ਪ੍ਰਕਾਸ਼ ਤੇ ਸੁਗੰਧੀ ਨਾਲ। ਜੇ ਚੰਗੇ ਗੁਣ ਜੀਵਨ ਚ ਆ ਗਏ ਤੇ ਸੰਗਤ ਜੀ ਜੀਵਨ ਜਿਹੜਾ ਸੁਗੰਧੀ ਨਾਲ ਭਰ ਗਿਆ, ਆਨੰਦ ਨਾਲ ਭਰ ਗਿਆ। ਸੋ ਇਹ ਜੀਵਨ ਬੜਾ ਕੀਮਤੀ ਹੈ। ਨਾਮ ਜਪ ਕੇ ਗੁਰਬਾਣੀ ਨਾਲ ਜੁੜ ਕੇ ਇਸ ਨੂੰ ਸੁਗੰਧੀ ਨਾਲ ਭਰੀਏ, ਚੰਗੇ ਗੁਣਾਂ ਨਾਲ ਭਰੀਏ, ਤਾਂ ਕਿ ਸਾਡਾ ਜੀਵਨ ਜਿਹੜਾ ਉਹ ਸਫਲ ਹੋ ਸਕੇ। ਇਹ ਜੀਵਨ ਬੜਾ ਛੋਟਾ ਹੈ, ਸੋ ਗੁਰਬਾਣੀ ਨਾਲ ਜੁੜਨਾ ਚਾਹੀਦਾ। ਗੁਰੂ ਸਾਹਿਬ ਸਾਡੇ ਤੇ ਵੀ ਕਿਰਪਾ ਕਰ ਦੇਣ। ਅੱਜ ਜਿਹੜਾ ਇਹ ਨਵਾਂ ਮਹੀਨਾ ਆਰੰਭ ਹੋਇਆ, ਪੂਰਾ ਮਹੀਨਾ ਸਾਡਾ ਨਾਮ ਜਪਦੇ ਆਂ, ਬਾਣੀ ਪੜ੍ਹਦੇ ਆਂ, ਗੁਰਬਾਣੀ ਨਾਲ ਜੁੜ ਕੇ ਸਿਮਰਨ ਕਰਦੇ ਆਂ ਔਰ ਚੰਗੇ ਕੰਮ ਕਰਦੇ ਆਂ, ਜੋ ਹੈ ਸਾਡਾ ਜੀਵਨ ਬਤੀਤ ਹੋਏ, ਇਹ ਪੂਰਾ ਮਹੀਨਾ ਬਤੀਤ ਹੋਏ, ਤਾਂ ਕਿ ਪੂਰਾ ਮਹੀਨਾ ਸਾਡਾ ਸਫਲ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਵਿੱਚ ਸਾਂਝ ਪਾਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।